ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਰਮਨਦੀਪ ਕੌਰ ਹੈ ਅਤੇ ਇਸ ਵੀਡੀਓ 5 ਚੀਜ਼ਾਂ ਜੋ ਤੁਹਾਨੂੰ ਆਪਣੇ ਡਾਇਬੀਟੀਜ਼ ਦੇ ਨਾਲ ਆਪਣੀ ਖੁਰਾਕ ਵਧੀਆ ਬਣਾਉਣ ਵਿੱਚ ਮਦਦ ਕਰਨਗੇ ਵਿੱਚ ਸਵਾਗਤ ਹੈ। ਸਿਹਤ ਲਈ ਵਧੀਆ ਖੁਰਾਕ ਖਾਣਾ ਡਾਇਬੀਟੀਜ਼ ਦੇ ਪ੍ਰਬੰਧ ਵਿੱਚ ਬਹੁਤ ਜ਼ਰੂਰੀ ਹੈ, ਪਰ ਕਈਆਂ ਨੂੰ ਇਹ ਲੰਬੇ ਸਮੇਂ ਦੀ ਆਦਤ ਬਣਾਉਣਾ ਔਖਾ ਲੱਗਦਾ ਹੈ। ਇੰਡੀਅਨ ਹੋਣਾ ਡਾਇਬੀਟੀਜ਼ ਲਈ ਫਾਇਦੇਮੰਦ ਹੈ ਕਿਉਂਕਿ ਬਹੁਤ ਇੰਡੀਅਨ ਖਾਣੇ ਤਾਜ਼ੇ ਬਣਾਏ ਜਾਂਦੇ ਹਨ। ਇਹਨਾਂ ਵਿੱਚ ਛੋਟੇ ਬਦਲਾਵ ਲਿਆਉਣਾ ਆਸਾਨ ਹੈ। ਇੰਡੀਅਨ ਲੋਕ ਵਿਦੇਸ਼ ਵਿੱਚ ਰਹਿੰਦੇ ਹਨ, ਇਸ ਨਾਲ ਖਾਣੇ ਵੀ ਬਦਲ ਗਏ ਹਨ। ਇਸ ਬਾਰੇ ਗੱਲ ਕਰਦੇ ਹਾਂ ਕਿ ਖਾਣੇ ਵਿੱਚ ਛੋਟੇ ਬਦਲਾਵ ਤੁਹਾਡੇ ਡਾਇਬੀਟੀਜ਼ ਦੇ ਪ੍ਰਬੰਧ ਵਿੱਚ ਮਦਦ ਕਰ ਸਕਦੇ ਹਨ। ਜਿਵੇਂ ਕਿ ਬਿਰਿਆਨੀ ਲੈ ਲਓ, ਤੁਹਾਨੂੰ ਸਿਰਫ ਚਿੱਟੇ ਚੌਲ ਦੀ ਬਜਾਏ ਹੋਲਮੀਲ ਚੌਲ ਵਰਤਣ ਦੀ ਲੋੜ ਹੈ ਅਤੇ ਲੂਣ ਦੀ ਬਜਾਏ ਮਸਾਲਾ ਵਰਤ ਲਓ। ਇਸੇ ਤਰ੍ਹਾਂ ਬਿਰਿਆਨੀ ਇੱਕ ਸਿਹਤਮੰਦ ਖਾਣਾ ਬਣ ਜਾਂਦਾ ਹੈ। ਤੁਸੀਂ ਬਟਰ ਚਿਕਨ ਬਣਾਉਣ ਵੇਲੇ ਕਰੀਮ ਵਰਤਣ ਨਾਲੋਂ ਨੈਚੁਰਲ ਯੋਗਰਟ ਦਾ ਇਸਤੇਮਾਲ ਕਰੋ। ਇਸ ਨਾਲ ਬਟਰ ਚਿਕਨ ਸਵਾਦ ਵੀ ਬਣਦਾ ਹੈ ਅਤੇ ਸਿਹਤ ਲਈ ਵੀ ਵਧੀਆ ਹੈ। ਤੁਸੀਂ ਤਲੀਆਂ ਚੀਜ਼ਾਂ ਸਿਰਫ ਖਾਸ ਦਿਨ ਜਾਂ ਤਿਉਹਾਰ 'ਤੇ ਖਾਓ। ਸਾਨੂੰ ਸਾਰਿਆਂ ਨੂੰ ਆਪਣੀ ਖੁਰਾਕ ਵਿੱਚ ਚਰਬੀ ਜਾਂ ਫੈਟ ਦੀ ਲੋੜ ਹੈ, ਪਰ ਬਹੁਤ ਜ਼ਿਆਦਾ ਸੈਚੂਰੇਟਿਡ ਫੈਟ ਸਿਹਤ ਲਈ ਹਾਨੀਕਾਰਕ ਹੈ। ਫੈਟ ਦੇ ਨਾਲ ਭਾਰ ਵੱਧਦਾ ਹੈ, ਦਿਲ ਦੀਆਂ ਬਿਮਾਰੀਆਂ ਲੱਗਦੀਆਂ ਹਨ ਅਤੇ ਇਸ ਨਾਲ ਡਾਇਬੀਟੀਜ਼ ਦਾ ਪ੍ਰਬੰਧ ਔਖਾ ਹੋ ਜਾਂਦਾ ਹੈ। ਇਹ ਵੀ ਜ਼ਰੂਰੀ ਹੈ ਕਿ ਤੁਸੀਂ ਜ਼ਿਆਦਾ ਖਾਣਾ ਨਾ ਖਾਓ। ਅਸੀਂ ਖਾਣੇ ਦੇ ਹਿੱਸੇ ਬਾਰੇ ਗੱਲ ਕਰਾਂਗੇ। ਕਈ ਖਾਣੇ ਜਿਵੇਂ ਕਿ ਚਨਾ ਮਸਾਲਾ ਅਤੇ ਬੈਂਗਣ ਦੇ ਭਰਥੇ ਨੂੰ ਬਦਲਣ ਦੀ ਬਾਹਲੀ ਲੋੜ ਨਹੀਂ। ਸਿਰਫ ਸਾਨੂੰ ਖਿਆਲ ਰੱਖਣਾ ਚਾਹੀਦਾ ਹੈ ਕਿ ਅਸੀਂ ਕਿੰਨਾ ਲੂਣ ਅਤੇ ਘਿਓ ਵਰਤਦੇ ਹਾਂ। ਇਹਨਾਂ ਸਬਜ਼ੀਆਂ ਦੇ ਨਾਲ ਜੋ ਅਸੀਂ ਰੋਟੀ ਜਾਂ ਚੌਲ ਖਾਂਦੇ ਹਾਂ, ਇਹਨਾਂ 'ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਸੋ ਖਾਣੇ ਦੇ ਵਿੱਚ ਕੀ ਅਸੀਂ ਪਾਉਂਦੇ ਹਾਂ ਅਤੇ ਇਸ ਵਿੱਚ ਥੋੜ੍ਹੀ ਅਦਲਾ ਬਦਲੀ ਕਰਨ ਨਾਲ ਅਸੀਂ ਪਹਿਲਾਂ ਵਾਂਗ ਖਾਣਾ ਖਾ ਸਕਦੇ ਹਾਂ, ਜਿਸ ਨਾਲ ਡਾਇਬੀਟੀਜ਼ ਨੂੰ ਨੁਕਸਾਨ ਨਾ ਹੋਵੇ। ਸਾਨੂੰ ਬਿਲਕੁਲ ਮਿੱਠਾ ਬੰਦ ਕਰਨ ਦੀ ਲੋੜ ਨਹੀਂ। ਤੁਸੀਂ ਜੋ ਕੁਦਰਤੀ ਤੌਰ 'ਤੇ ਮਿੱਠਾ ਮਿਲਦਾ ਹੈ, ਜਿਵੇਂ ਫਲ ਜਾਂ ਸਬਜ਼ੀਆਂ ਵਿੱਚ ਜੋ ਹੁੰਦੀ ਹੈ, ਉਸ ਨੂੰ ਖਾਣਾ ਹੈ। ਪਰ ਖਿਆਲ ਰੱਖਣਾ ਕਿ ਫਲ ਵਿੱਚ ਬਹੁਤ ਮਿੱਠਾ ਹੁੰਦਾ ਹੈ। ਸਾਨੂੰ ਸਾਰਿਆਂ ਨੂੰ ਕਾਰਬੋਹਾਈਡਰੇਟਸ ਦੀ ਲੋੜ ਹੈ, ਪਰ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਕਿੰਨਾ ਅਸੀਂ ਖਾਂਦੇ ਹਾਂ ਅਤੇ ਕਿਸ ਕਿਸਮ ਦਾ ਖਾਂਦੇ ਹਾਂ। ਤੁਸੀਂ ਅਦਲਾ ਬਦਲੀ ਕਰ ਸਕਦੇ ਹਾਂ, ਜਿਵੇਂ ਕਿ ਲਾਲ ਮੀਟ ਖਾਣ ਨਾਲੋਂ ਤੁਸੀਂ ਪਤਲਾ ਮੀਟ ਜਿਵੇਂ ਕਿ ਟਰਕੀ ਜਾਂ ਚਿਕਨ ਖਾ ਸਕਦੇ ਹਾਂ। ਘਿਓ ਨਾਲੋਂ ਸੂਰਜਮੁਖੀ ਜਾਂ ਸਨਫਲਾਵਰ ਦਾ ਤੇਲ ਵਰਤੋ ਅਤੇ ਹੋਲਮੀਲ ਆਟੇ ਦੀਆਂ ਰੋਟੀਆਂ ਬਣਾ ਸਕਦੇ ਹੋ। ਮਤਲਬ ਕਿ ਤੁਸੀਂ ਬਲੱਡ ਸ਼ੂਗਰ ਵਧੀਆ ਰੱਖ ਸਕਦੇ ਹੋ, ਪਰ ਤੁਹਾਨੂੰ ਖਾਣੇ ਦਾ ਸਵਾਦ ਵੀ ਆ ਸਕਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਖਾਣੇ ਦੇ ਹਿੱਸਿਆਂ ਬਾਰੇ। ਕਈ ਸੋਚਦੇ ਹਨ ਕਿ ਇਹ ਔਖਾ ਹੋ ਸਕਦਾ ਹੈ, ਪਰ ਇਹ ਆਸਾਨ ਹੈ। ਤੁਸੀਂ ਚੌਲ, ਰੋਟੀ ਅਤੇ ਆਲੂ ਖਾ ਸਕਦੇ ਹੋ, ਪਰ ਇੱਕ ਮੁੱਠੀ ਤੋਂ ਜ਼ਿਆਦਾ ਨਹੀਂ। ਬਹੁਤ ਲੋਕ ਪੂਰੀ ਪਲੇਟ ਵਿੱਚ ਚੌਲ ਭਰ ਕੇ ਖਾਂਦੇ ਨੇ। ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ 1/4 ਹਿੱਸੇ ਤੋਂ ਵੱਧ ਸਟਾਰਚੀ ਕਾਰਬੋਹਾਈਡਰੇਟ ਜਾਣੀ ਕਿ ਚੌਲ ਜਾਂ ਆਲੂ ਨਹੀਂ ਲੈਣੇ ਚਾਹੀਦੇ। ਚੌਲ ਅਤੇ ਰੋਟੀ ਦੋਨੋਂ ਖਾਣ ਨਾਲੋਂ ਤੁਹਾਨੂੰ ਇੱਕ ਚੀਜ਼ ਖਾਣੀ ਚਾਹੀਦੀ ਹੈ। ਜਦੋਂ ਮੀਟ ਜਾਂ ਚਿਕਨ ਦੀ ਗੱਲ ਆਉਂਦੀ ਹੈ, ਇੱਕ ਹਿੱਸਾ ਤਾਸ਼ ਦੀ ਡੱਬੀ ਦੇ ਬਰਾਬਰ ਹੈ। ਮੱਛੀ ਵਿੱਚ ਬਹੁਤ ਵਿਟਾਮਿਨ ਅਤੇ ਮਿਨਰਲਸ ਹੁੰਦੇ ਹਨ ਜੇ ਮੱਛੀ ਤਲੀ ਨਾ ਜਾਵੇ। ਮੱਛੀ ਦਾ ਇੱਕ ਹਿੱਸਾ ਤਕਰੀਬਨ ਇੱਕ ਸਮਾਰਟਫੋਨ ਜਿੰਨਾ ਹੁੰਦਾ ਹੈ। ਜੇ ਤੁਹਾਨੂੰ ਇਹ ਔਖਾ ਲੱਗਦਾ ਹੈ ਤਾਂ ਹੌਲੀ ਹੌਲੀ ਬਦਲਾਵ ਲਿਆਓ। ਖਾਣੇ ਤੋਂ ਬਾਅਦ ਵੀ ਭੁੱਖ ਮਹਿਸੂਸ ਨਾ ਕਰਨ ਦੇ ਸਿਹਤਮੰਦ ਤਰੀਕੇ ਹਨ। ਚੌਲ ਖਾਣ ਨਾਲੋਂ ਤੁਸੀਂ ਪਕਾਈਆਂ ਸਬਜ਼ੀਆਂ ਖਾ ਸਕਦੇ ਹਾਂ, ਜਿਵੇਂ ਕਿ ਮਟਰ ਪਨੀਰ, ਮਲਾਈ ਕੋਫਤਾ, ਗੋਭੀ ਅਤੇ ਛੋਲੇ। ਇਸ ਗੱਲ ਦਾ ਖਿਆਲ ਰੱਖੋ ਕਿ ਤੁਸੀਂ ਤੇਲ ਅਤੇ ਨਮਕ ਕਿੰਨਾ ਵਰਤ ਰਹੇ ਹੋ। ਦਹੀਂ, ਚਾਟ ਅਤੇ ਸਲਾਦ ਵੀ ਸਿਹਤ ਲਈ ਵਧੀਆ ਹੁੰਦੇ ਹਨ। ਤੁਸੀਂ ਆਪਣੀ ਪਲੇਟ ਉੱਤੇ ਕਈ ਰੰਗਾਂ ਦਾ ਖਾਣਾ ਪਾ ਸਕਦੇ ਹਾਂ। ਇਸ ਦੇ ਨਾਲ ਤੁਹਾਡਾ ਖਾਣਾ ਸਿਹਤ ਲਈ ਵਧੀਆ ਹੋਵੇਗਾ। ਇੱਥੇ ਵਰਤ ਦੇ ਵਿਸ਼ੇ ਉੱਤੇ ਗੱਲ ਕਰਨੀ ਜ਼ਰੂਰੀ ਹੈ। ਭਾਵੇਂ ਇਹ ਕੋਈ ਵੀ ਵਰਤ ਹੋਵੇ, ਹਰ ਕੋਈ ਪਾਲਣਾ ਨਹੀਂ ਕਰ ਸਕਦਾ। ਵਰਤ ਰੱਖਣ ਤੋਂ ਪਹਿਲਾਂ ਤੁਸੀਂ ਆਪਣੀ ਹੈਲਥ ਕੇਅਰ ਟੀਮ ਦੇ ਨਾਲ ਗੱਲ ਕਰੋ। ਜੇ ਤੁਹਾਨੂੰ ਕੋਈ ਬਿਮਾਰੀ ਹੋਵੇ, ਵਰਤ ਰੱਖਣਾ ਜ਼ਰੂਰੀ ਨਹੀਂ, ਕਿਉਂਕਿ ਇਹ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ, ਖਾਸ ਡਾਇਬੀਟੀਜ਼ ਲਈ। ਜੇ ਤੁਸੀਂ ਵਰਤ ਰੱਖਣਾ ਚਾਹੁੰਦੇ ਹੋ, ਤੁਸੀਂ ਆਪਣੀ ਹੈਲਥ ਕੇਅਰ ਟੀਮ ਦੇ ਨਾਲ ਗੱਲ ਕਰੋ ਅਤੇ ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਇੱਜ਼ਤਦਾਰ ਲੋਕਾਂ ਨਾਲ, ਜਿਵੇਂ ਕਿ ਪੰਡਿਤ ਜਾਂ ਮੌਲਵੀ ਦੇ ਨਾਲ ਗੱਲ ਕਰ ਸਕਦੇ ਹੋ। ਇਹ ਸਾਨੂੰ ਆਖਰੀ ਗੱਲ 'ਤੇ ਲੈ ਕੇ ਆਉਂਦਾ ਹੈ ਕਿ ਤੁਹਾਨੂੰ ਡਾਇਬੀਟੀਜ਼ ਦੇ ਪ੍ਰਬੰਧ ਲਈ ਕਸਰਤ ਕਰਨੀ ਚਾਹੀਦੀ ਹੈ। ਖਾਣਾ ਪੀਣਾ ਵਧੀਆ ਹੋਣਾ ਜ਼ਰੂਰੀ ਹੈ, ਪਰ ਕਸਰਤ ਤੋਂ ਬਿਨਾਂ ਇਹ ਅਧੂਰਾ ਹੈ। ਜਿਵੇਂ ਅਸੀਂ ਗੱਲ ਕੀਤੀ ਹੈ ਕਿ ਤੁਸੀਂ ਖਾਣੇ ਵਿੱਚ ਛੋਟੇ ਬਦਲਾਵ ਲਿਆ ਸਕਦੇ ਹਾਂ, ਉੱਦਾਂ ਹੀ ਤੁਸੀਂ ਕਸਰਤ ਵਿੱਚ ਛੋਟਾ ਬਦਲਾਵ ਲਿਆਉਣ ਦੀ ਕੋਸ਼ਿਸ਼ ਕਰੋ। ਤੁਸੀਂ ਸੈਰ ਕਰ ਸਕਦੇ ਹੋ, ਬਾਗਬਾਨੀ ਕਰ ਸਕਦੇ ਹੋ ਜਾਂ ਕੋਈ ਵੀ ਖੇਡ ਖੇਡ ਸਕਦੇ ਹੋ, ਜਿਵੇਂ ਕਿ ਫੁੱਟਬਾਲ ਜਾਂ ਕ੍ਰਿਕਟ। ਇਹਦੇ ਨਾਲ ਤੁਸੀਂ ਸਿਹਤਮੰਦ ਭਵਿੱਖ ਵੱਲ ਕਦਮ ਚੁੱਕੋ। ਸੋ ਇਹ ਸਨ 5 ਚੀਜ਼ਾਂ ਜੋ ਤੁਹਾਨੂੰ ਆਪਣੇ ਡਾਇਬੀਟੀਜ਼ ਦੇ ਨਾਲ ਆਪਣੀ ਖੁਰਾਕ ਵਧੀਆ ਬਣਾਉਣ ਵਿੱਚ ਮਦਦ ਕਰਨਗੇ। ਇੱਕ ਛੋਟੇ ਬਦਲਾਵ ਇੱਕ ਵੱਡਾ ਫਰਕ ਪਾਉਂਦੇ ਹਨ।
2 ਸਹੀ ਖਾਣ ਦੀਆਂ ਚੀਜ਼ਾਂ 'ਤੇ ਧਿਆਨ ਦਿਓ। 3 ਖਾਣੇ ਦੇ ਹਿੱਸਿਆਂ 'ਤੇ ਨਿਗਾਹ ਰੱਖੋ। 4 ਵਰਤ ਰੱਖਣ ਤੋਂ ਪਹਿਲਾਂ ਆਪਣੀ ਹੈਲਥ ਕੇਅਰ ਟੀਮ ਨਾਲ ਗੱਲ ਕਰੋ। 5 ਹੋਰ ਕਸਰਤ ਦੀ ਕੋਸ਼ਿਸ਼ ਕਰੋ।